ਕੀ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਕਾਂਗਰਸ ਪਾਰਟੀ ਜਿਹੜੀ ਹੈਗੀ ਇਲੈਕਸ਼ਨ ਲੜ ਰਹੀ ਹੈ। देखो गल एक है, सब तो पहला तो जिहड़ा मुद्दा है इस वेले पंजाब दा भखदा मुद्दा हैगा वह हैगा लॉ एंड ऑर्डर। आम आदमी पार्टी बुरी तरह फेल हुई है और उस तो बाद की हैगा भी ये दमके जे बहुत मार दिया। ये कहने जी कांग्रेसियों ने करप्शन की, उस तो बाद असेंबली च गए सी 17 दे इलेक्शन च उदों ये कहंदे सी अकाली दल ने करप्शन की है। फिर जो कांग्रेस का राज आया कहता अकाली तो कांग्रेस ही मिले हुए, इस करके अकालिया तो एक्शन नहीं होंगे, उन्होंने लुटिया पंजाब को। हूँ साल तो उपर समा हो गया, मैंने एक गल दस की अकालिया मिले हुए ने जोड़ा इन्हों का सुख विलास है वो स्कूल बनावे। भगवंत मान साहब कहते कितने वो स्कूल, उ सुख विलास होटल चल रहा। हूँ जो केजरीवाल साहब के आपके बंगले की गल आई जिन्हें कि 43 करोड़ रुपया लग गया, पर एस्टीमेट 43 करोड़ का सी। वो भाई थोड़ा आपकी कोठी से जी रेनोवेशन कराई है वो तो एस्टीमेट तो बाद पैसे खर्चते। सांझा टीवी से जिमें कि तुहानू हरपल की खबर दिखाई जा रही है। जेकर गल करिए लोग सभा जिमनी चोणा जिहड़ा जलंधर दियां होण जा रहियां ने, हर एक पार्टी वालों अपना अपना प्रचार भी किया जा रहा है तो कई मुद्दों नू लै के जिहड़ा हैगा एक दूजे ते वार भी किए जा रहे हैं। सुखदेव सिंह जी साडे नाल ने जिहड़े कि कांग्रेस के स्पोक्सपर्सन ने, अज असीं इन्हां नाल गल करांगे कि मुद्दों नू लै के जिहड़ा हैगा कांग्रेस पार्टी जिहड़ी हैगी इलैक्शन लड़ रही है। देखो गल एक है, सब तो पहला तो जिहड़ा मुद्दा है इस वेले पंजाब दा भखदा मुद्दा हैगा वो हैगा लॉ एंड ऑर्डर का, जिहदे दे विच कि ये आम आदमी पार्टी बुरी तरह फेल हुई है और उस तो बाद की हैगा भी ये दमके जे बहुत मार दी है। और दूजी गल जिहड़ा सब तो वड्डा मुद्दा है, जिहड़ियां गल्लां दे उच्चे गल्लां रख के पंजाब दे लोकां दे विच आम आदमी पार्टी ने सरकार बनाई सी वो बिल्कुल वह मुद्दों के उत्ते बिल्कुल यह नदारद है। हुण देखो एक गल मैं सब तो वड्डी जी एक गल कहां, जिहड़ा सब तो वड्डा मुद्दा ये उछाड़दे ने, ये कहंदे जी कांग्रेसियों ने करप्शन की। पर जदों ये पिछले तो जो पहले 2014 के पार्लीमेंट इलैक्शन च जां उस तो बाद असेंबली च गए सी 17 दे इलैक्शन च उदों ये कहंदे सी अकाली दल ने करप्शन की है। फिर जो कांग्रेस का राज आया कहता अकाली तो कांग्रेस ही मिले हुए, इस करके अकालिया तो एक्शन नहीं होंगे, उन्होंने लुटिया पंजाब को। हूँ साल तो उपर समा हो गया, मैंने एक गल दस की अकालिया ना मिले हुए ने, इन्होंने अज तक भी एक भी अकाली दे उत्ते एक्शन किया हो। कहते सिसमा जिहड़ा इन्हों का सुख विलास है वो स्कूल बनावे। भगवंत मान साहब कहते कितने वो स्कूल, उ सुख विलास होटल चल रहा। मेरे कहने का मतलब यह है भी इन्होंने झूठे नैरेटिव बोल के झूठ बोल के ये जिहड़ी सरकार बनाई है और अज उस झूठ का जिहड़ा इन्हां दा पर्दाफाश हो रहा है। मैं हुण एक होर छोटी जी तुहानू एग्जाम्पल इन्हां दी जे देवां, इन्हां दे ये कहते ना लोगों के सोशल मीडिया से कहते जी 400 करोड़ का पुल असी 250 करोड़ बनाता, पर हुण जदों केजरीवाल साहब के आपके बंगले की गल आई जिन्हें कि 43 करोड़ रुपया लग गया, पर एस्टीमेट 43 करोड़ का सी। वो भाई थोड़ा आपकी कोठी से जी रेनोवेशन कराई है वो तो एस्टीमेट तो बाद पैसे खर्चते। और गल्लां करते लोगों के असी 300 करोड़ वाला पुल 500 करोड़ वाला पुल 300 च बनाता। मेरे कहने का मतलब यह है भी ये गल्लां झूठ सी, ये बेबुनियाद सी। लोगों ने एक झूठा नैरेटिव बना के यह सरकार बना के आ गए और साडी बेनती है जलंधर के लोगों को, थोड़ा एक मौका मिले इन्हों सबक सिखाने का। ये जरा 2022 जरा 24 का इलैक्शन आना है उदू पहला जोड़ा यह एक साडा पार्लीमेंट का इलैक्शन जोड़ा कि सानू बेबक्ति साडे चौधरी साहब की डैथ होने के नाल जिहड़ा आया उहदे विच इन्हां नूं सबक सिखाओ तां कि जिहड़े घट्टो घट्ट इन्हां दे कन्नां दे विच इह आवाज़ तां पवे भी जिहड़ी गल भी तुसीं झूठ बोले सी जदों पहलां संगरूर दे लोकां ने इन्हां नूं सबक सिखाया, जे हुण जलंधर दे लोक सबक सिखा देणगे हो सकदा है पंजाब दा कुछ भला करन वाले इह तुर पैण। सुखदेव जी जेकर गल करिए आम आदमी पार्टी वालों लगातार जिहड़े हैगे लोकां नाल वादे किए जा रहे हैं कि असीं नौकरियां दे दित्तियां, असीं जिहड़ा हैगा बेरोजगारी खत्म कर रहे हैं, किस तरह देखदे हो? देखो मैं तुसी बहुत वधिया एक मुद्दा पुनीत जी टच किया है, नौकरियों की गल करते हैं। मेरे ख्याल एदू वड्डा झूठ कोई नहीं बोल सकता। विधानसभा के चीफ मिनिस्टर खड़ के कहता भी मैं 28,000 नौकरियां देतियां, पर जदों साडे सुखजिंदर सिंह रंधावा सवाल करते हैं तो उन्होंने मंत्री जिहड़ा हैगा जिहड़ा इंपलॉयमेंट जनरेशन वाला जवाब पता की दिंदा भी असीं जी 26,000 पोस्टां एडवरटाइज कीतियां, 13,000 का अज तक टैस्ट लै सके हैं और 13,000 चों 4,500 बंदे नूं नौकरियां दित्तियां ने। और 4,500 बंदे च मैं जिम्मेवारी नाल कहना कुछ टीचर ने जिहड़े जनवरी तो अपॉइंटमेंट लैटर लैके घूमदे ने, हजे तक उह ज्वाइन नहीं कराए। मतलब कि हजे
3,500 ਬੰਦਿਆਂ ਨੂੰ ਨੌਕਰੀ ਦੇ ਕੇ ਇਹ 28,000 ਦਾ ਜਿਹੜਾ ਇੱਥੇ ਇੱਕ ਬਹੁਤ ਵੱਡਾ ਲੋਕਾਂ 'ਚ ਸ਼ਗੂਫਾ ਛੱਡ ਰਹੇ ਨੇ, ਉਹ ਵੀ ਇੱਕ ਬਹੁਤ ਵੱਡਾ ਝੂਠ ਦਾ ਪਲੰਦਾ। ਔਰ ਮੈਂ ਨਹੀਂ ਇਹ ਕਹਿ ਰਿਹਾ, ਇਹਨਾਂ ਦੇ ਵਿਧਾਨ ਸਭਾ ਦਾ ਰਿਕਾਰਡ ਕੱਢ ਰਹੇ ਘਟਾ ਕੇ ਦੇਖ ਲਓ, ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਮੰਤਰੀ ਨੇ ਇਹ ਜਵਾਬ ਦਿੱਤਾ ਜਿਹੜਾ ਪਿਛਲਾ ਬਜਟ ਸੈਸ਼ਨ ਸੀਗਾ ਵਿਧਾਨ ਸਭਾ ਦਾ। ਜੇਕਰ ਸੁਖਦੇਵ ਜੀ ਗੱਲ ਕਰੀਏ, ਤੁਹਾਡੀ ਪਾਰਟੀ ਦੇ ਵਿੱਚ ਸੁਸ਼ੀਰ ਰਿੰਕੂ ਸੀਗੇ, ਸੁਸ਼ੀਰ ਰਿੰਕੂ ਜਿਹੜੇ ਹੈਗੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਟਿਕਟ ਦੇ ਦਾਅਵੇਦਾਰ ਹੈਗੇ ਆ, ਕਿਸ ਤਰ੍ਹਾਂ ਦੇਖਦੇ ਆ? ਦੇਖੋ ਗੱਲ ਇੱਕ ਹੈ, ਹੁਣ ਕੀ ਕਹੀਏ ਸੁਸ਼ੀਲ ਰਿੰਕੂ ਨੂੰ, ਉਹਦੀਆਂ ਤੁਸੀਂ ਜੇ ਪੁਰਾਣੀਆਂ ਹੀ ਵੀਡੀਓ ਸੁਣ ਲਓ ਅੱਜ ਤੋਂ ਮੇਰੇ ਖਿਆਲ 'ਚ ਮਹੀਨਾ ਕੁ ਪਹਿਲਾਂ ਦੀਆਂ, ਉਹ ਕਹਿੰਦਾ ਸੀ ਆਮ ਆਦਮੀ ਪਾਰਟੀਆਂ ਨੇ ਝੂਠ ਬੋਲ ਕੇ ਆਈ ਹੈ, ਹੁਣ ਆਮ ਆਦਮੀ ਪਾਰਟੀ ਉਹਨੂੰ ਪਿਆਰੀ ਲੱਗਣ ਲੱਗ ਗਈ। ਇਹੋ ਜਿਹੜੇ ਬੰਦੇ ਟਰਮ ਕੋਰਟਸ ਦਾ ਕੀ ਉਹਨਾਂ ਦੇ ਬਾਰੇ ਉੱਤੇ ਕੀ ਜਵਾਬ ਦੇਣਾ ਹੁੰਦਾ? ਇਹ ਲੋਕ ਮੌਕਾ ਪ੍ਰਸਤ ਨੇ, ਕਾਂਗਰਸ ਨੇ ਉਹਨੂੰ ਕੌਂਸਲਰ ਬਣਾਇਆ, ਕਾਂਗਰਸ ਨੇ ਉਹਦੀ ਵਾਈਫ ਨੂੰ ਕੌਂਸਲਰ ਬਣਾਇਆ, ਕਾਂਗਰਸ ਨੇ ਹੀ ਉਹਨੂੰ MLA ਬਣਾਇਆ, ਅਤੇ ਜੇ ਹੁਣ ਦੇਖ ਲਾਂਗੇ ਜਦੋਂ MP ਬਣੂਗਾ, ਮੈਨੂੰ ਲੱਗਦਾ ਵੀ ਲੋਕ ਉਹਨੂੰ ਉਹਦਾ ਜਵਾਬ ਦੇ ਦੇਣਗੇ, ਮੁੜ ਕੇ ਉਹਨੂੰ ਮੁੜ ਕੇ ਕਿਸੇ ਨੇ MC ਵੀ ਨਹੀਂ ਬਣਾਉਣਾ, MP ਦੇ ਤਾਂ ਸੁਪਨੇ ਉਹ ਲੈਣੇ ਛੱਡ ਦੇਵੇ। ਗੁਰਜੀਤ ਔਜਲਾ ਜੀ ਦੀ ਵੀ ਇੱਕ ਵੀਡੀਓ ਵਾਇਰਲ ਆਈ ਸੀ ਹੋਈ ਸੀਗੀ, ਜਿਹਦੇ ਵਿੱਚ ਉਸ ਸ਼੍ਰੀ ਰਿੰਕੂ ਦਾ ਇੱਕ ਪੋਸਟਰ ਦਿਖਾ ਰਹੇ ਸੀ ਕਿ ਅੱਜ ਵੀ ਅਜੇ ਕਾਂਗਰਸ ਦਾ ਜਿਹੜਾ ਹੈਗਾ, ਕਾਂਗਰਸ ਦਾ ਜਦੋਂ ਇਲੈਕਸ਼ਨ ਲੜੇ ਸੀਗੇ ਸ਼੍ਰੀ ਰਿੰਕੂ, ਉਹ ਇੱਕ ਪੋਸਟਰ ਜਿਹੜਾ ਹੈਗਾ ਦਿਖਾਈ ਦੇ ਰਿਹਾ ਸੀ, ਕਿਸ ਤਰ੍ਹਾਂ ਦੇਖਦੇ ਹੋ? ਨਹੀਂ ਉਹ ਬਿਲਕੁਲ ਔਜਲਾ ਸਾਹਿਬ ਨੇ ਠੀਕ ਕਿਹਾਗਾ ਰਿੰਕੂ, ਦੇਖੋ ਗੱਲ ਇੱਕ ਹੈ, ਮੈਂ ਉਹ ਤੁਹਾਨੂੰ ਪਹਿਲਾਂ ਕਹਤਾ, ਜਿਸ ਬੰਦੇ ਨੂੰ ਅਸੀਂ ਕੌਂਸਲਰ ਬਣਾਇਆ ਹੋਵੇ, ਜਿਸ ਨੂੰ ਅਸੀਂ ਸਾਰਾ ਕੁਝ ਦਿੱਤਾ ਹੋਵੇ, ਦੋ ਦੋ ਵਾਰ ਟਿਕਟ ਦਿੱਤੀ, ਇੱਕ ਵਾਰ ਜਿੱਤਿਆ, ਜੇ ਦੂਜੀ ਵਾਰ ਹਾਰਿਆ ਤਾਂ ਉਹਦੇ 'ਚ ਆਪਦੇ 'ਚ ਕਿਤੇ ਨੁਕਸ ਰਿਹਾ ਹੋਊਗਾ, ਦੁਆਬਾ ਤਾਂ ਸਾਡਾ ਹਰਿਆ ਹੀ ਨਹੀਂ, ਇਹੀ 3-4 ਸੀਟਾਂ ਹਾਰੀਆਂ ਸੀ, ਨਕੋਦਰ ਸਾਡੀ ਇਸ ਕਰਕੇ ਹਾਰ ਗਈ ਸੀ, ਅਸੀਂ ਮੌਕੇ ਦੀ ਮੌਕੇ ਟਿਕਟ ਦਿੱਤੀ ਸੀ। ਔਰ ਇਸ ਕਰਕੇ ਰਿੰਕੂ ਨੂੰ ਤਾਂ ਮੈਂ ਤਾਂ ਉਹਦੇ ਕਮੈਂਟ ਕੀ ਕਰਾਂ, ਜਿਸ ਬੰਦੇ ਨੇ ਆਪਦੀ ਅਣਖ ਮਾਰ ਦਿੱਤੀ ਹੋਵੇ, ਜਿਸ ਬੰਦੇ ਨੇ ਆਪਣੀ ਜ਼ਮੀਰ ਮਾਰ ਲਈ ਹੋਵੇ, ਉਹਦੇ 'ਤੇ ਕਮੈਂਟ ਕਰਨਾ ਬਹੁਤਾ ਮੈਂ ਮੁਨਾਸਿਬ ਹੀ ਨਹੀਂ ਸਮਝਦਾ। ਜੇਕਰ ਸੁਖਦੇਵ ਜੀ ਗੱਲ ਕਰੀਏ, ਸੁਰਿੰਦਰ ਚੌਧਰੀ ਵੀ ਪਹਿਲਾਂ ਜਿਹੜਾ ਹੈਗਾ ਤੁਹਾਡੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਸੀਗੇ, ਉਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਹੈਗਾ ਕਾਂਗਰਸ ਦਾ ਪੱਲਾ ਫੜਿਆ, ਕਿਸ ਤਰ੍ਹਾਂ ਦੇਖਦੇ ਹੋ? ਨਹੀਂ ਉਹ ਹੈ ਹੀ ਕਾਂਗਰਸਮੈਨ, ਉਹਨਾਂ ਨੇ ਕਾਂਗਰਸ ਦਾ ਪੱਲਾ ਨਹੀਂ ਫੜਿਆ। ਕਈ ਵਾਰੀ ਬੰਦਾ ਕੋਈ ਭਰਮ ਭਰੇਖੇ ਪਾ ਕੇ, ਕੋਈ ਕਿਸੇ ਕਿਸਮ ਦਾ ਵਰਗਲਾ ਕੇ ਕੋਈ ਲੈ ਜਾਂਦਾ, ਜੇ ਉਹਨਾਂ ਨੂੰ ਕੋਈ ਲੈ ਵੀ ਗਿਆ ਸੀ, ਮੇਰੇ ਖਿਆਲ 'ਚ ਉਹਨਾਂ ਦਾ ਫਿਰ ਮਨ ਲੱਗਿਆ ਨਹੀਂ, ਕਿਉਂਕਿ ਉਹ ਕਾਂਗਰਸ ਪਰਿਵਾਰ ਆ, ਕਾਂਗਰਸ ਖੂਨ ਹੈ, ਉਹ ਸਾਡੇ ਅੱਜ ਵੀ ਸਾਡੀ ਜਿਹੜੀ ਕੰਪੇਨ ਕਰ ਰਹੇ ਨੇ ਸੁਰਿੰਦਰ ਚੌਧਰੀ, ਸਾਡੇ ਹੀ ਨੇ, ਸਾਡੇ ਹੀ ਰਹਿਣਗੇ। ਇੱਕ ਹੋਰ ਜਿਹੜਾ ਹੈਗਾ ਦੇਖਣ 'ਚ ਆ ਰਿਹਾ ਕਿ ਨਵਜੋਤ ਸਿੰਘ ਸਿੱਧੂ ਬਾਰੇ ਜਦੋਂ ਵੀ ਕਿਤੇ ਰਾਜਾ ਵੜਿੰਗ ਨੂੰ ਕੋਈ ਸਵਾਲ ਕਰਨ ਦੀ ਕੋਸ਼ਿਸ਼ ਕਰਦਾ ਤੇ ਰਾਜਾ ਵੜਿੰਗ ਜਿਹੜੇ ਹੈਗੇ ਮੀਡੀਆ ਤੋਂ ਭੱਜਦੇ ਨਜ਼ਰ ਆ ਰਹੇ, ਕਿਸ ਤਰ੍ਹਾਂ ਦੇ? ਉਹ ਨਹੀਂ ਕੋਈ ਨਹੀਂ, ਦੇਖੋ ਇਹ ਤਾਂ ਹੁਣ ਮੇਰੇ ਖਿਆਲ ਦੇ ਵਿੱਚ ਇਹ ਆਪਾਂ ਗੱਲ ਨਾਲ ਇਨਸਾਫ ਨਹੀਂ ਕਰ ਰਹੇ। ਜਿੰਨੀਆਂ ਵੀ ਰੈਲੀਆਂ ਹੋਈਆਂ ਨੇ ਸਿੱਧੂ ਸਾਹਿਬ ਤੇ ਰਾਜਾ ਵੜਿੰਗ ਦੋਨੋਂ ਇਕੱਠੇ ਬੈਠ ਕੇ ਇਕੱਠੇ ਹੀ ਬੋਲਿਆ, ਔਰ ਕਿਸੇ ਨੇ ਸਟੇਜ ਤੇ ਵੀ ਗੱਲ ਇਹ ਸਵਾਲ ਪੁੱਛੀ ਸੀ ਪੱਤਰਕਾਰ ਨੇ, ਔਰ ਸਿੱਧੂ ਸਾਹਿਬ ਨੇ ਜਵਾਬ ਦਿੱਤਾ ਸੀ ਮੇਰਾ ਰਾਜਾ ਵੜਿੰਗ ਦੇ ਨਾਲ ਕੋਈ ਰੌਲਾ ਨਹੀਂ, ਮੇਰਾ ਰਾਜਾ ਵੜਿੰਗ ਛੋਟਾ ਭਰਾ ਹੈ। ਦੇਖੋ ਰਾਜਾ ਵੜਿੰਗ ਸਾਡੇ ਇਸ ਸੂਬੇ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਔਰ ਸਿੱਧੂ ਸਾਹਿਬ ਇੱਕ ਸਾਡੇ ਸਾਬਕਾ ਪ੍ਰਧਾਨ ਨੇ ਤੇ ਇੱਕ ਜ਼ਿੰਮੇਵਾਰ ਵੱਡੇ ਕੱਦਾਵਰ ਲੀਡਰ ਨੇ, ਦੋਨਾਂ ਦੀ ਸਾਨੂੰ ਲੋੜ ਹੈ, ਔਰ ਦੋਨੋਂ ਹੀ ਰਲ ਕੇ ਬੜੀ ਖੁਸ਼ੀ ਹੈ, ਔਰ ਇੱਕ ਪ੍ਰਤਾਪ ਸਿੰਘ ਬਾਜਵਾ ਤੇ ਤਿੰਨੋਂ ਹੀ ਰਲ ਕੇ ਜਿਹੜੇ ਨੇ ਇਹ ਇਲੈਕਸ਼ਨ ਦੀ ਮੇਰੇ ਖਿਆਲ ਕੰਪੇਨ ਜਿੰਨੀ ਬਾਖੂਬੀ ਦੇ ਨਾਲ ਨਿਭਾ ਰਹੇ ਨੇ। ਔਰ ਦੇਖੋ ਰਾਜਾ ਵੜਿੰਗ ਤਾਂ ਜਿਸ ਦਿਨ ਦੇ ਕੰਪੇਨ ਚੱਲਿਆ ਆਪਣੇ ਘਰ ਵਾਪਸ ਵੀ ਇੱਕ ਬਾਦਲ ਸਾਹਿਬ ਦੇ ਅਫਸੋਸ ਕਰਨ ਗਏ ਸੀ, ਬਾਕੀ ਕਿਤੇ ਵੀ ਨਹੀਂ ਗਏ, ਇੱਥੇ ਲੱਗੇ ਹੋਏ ਨੇ, ਬੜੇ ਤਰੱਦਤ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ। ਹੁਣ ਸਭ ਤੋਂ ਮੇਨ ਸਵਾਲ ਹੈਗਾ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਪਬਲਿਕ ਤੱਕ ਤੁਸੀਂ ਜਾ ਰਹੇ ਹਾਂ ਅਤੇ ਕੀ ਮੁੱਦਿਆਂ ਨੂੰ ਲੈ ਕੇ ਜਿਹੜਾ ਇਲੈਕਸ਼ਨ ਲੜਿਆ ਜਾ ਰਿਹਾ? ਦੇਖੋ ਸਭ ਤੋਂ ਪਹਿਲਾਂ ਮੁੱਦਾ ਤਾਂ ਇਹੀ ਹੈ ਵੀ ਇਹਨਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਹੈ, 92 MLA ਝੂਠ ਬੋਲ ਕੇ ਬਣਾਏ ਨੇ। ਨਾ ਤਾਂ ਦੇਖੋ ਇਹ ਕਹਿੰਦੇ ਸੀ ਰੇਤੇ 'ਚੋਂ 20,000 crore ਆਊਗਾ, 131 crore ਰੁਪਈਆ ਆਇਆ ਸਾਲ ਦਾ ਇਹਨਾਂ ਦੇ ਵਿੱਚ, ਨਾ ਐਕਸਾਈਜ਼ ਤੋਂ ਵਿੱਚੋਂ ਪੈਸੇ ਆਏ, ਐਕਸਾਈਜ਼ ਦੇ ਵਿੱਚੋਂ 10% ਐਨਹਾਂਸ ਹੋਇਆ ਜਿਹਨੂੰ ਕਿ 41% ਕਹਿੰਦੇ ਆ, ਇਹਨਾਂ ਨੇ ਪਿਛਲੇ 3 ਮਹੀਨੇ ਦਾ ਵੀ ਵਿੱਚ ਕਾਊਂਟ ਕਰ ਲਿਆ, ਔਰ ਉਸ ਤੋਂ ਬਾਅਦ ਜਿਹੜਾ ਵੈਟ ਹੁੰਦਾ ਵੈਟ ਵੱਖਰਾ ਹੁੰਦਾ ਅਤੇ ਐਕਸਾਈਜ਼ ਵੱਖਰੀ ਹੁੰਦੀ ਹੈ, ਜਿਹੜਾ ਡਿਸਟਿਲਰੀ 'ਤੇ ਵੈਟ ਲੱਗਦਾ ਉਹਨੂੰ ਵੀ ਵਿੱਚ ਕਾਊਂਟ ਕਰਕੇ, ਜਿਹੜੇ ਕਰੋਨਾ ਦੇ ਅਸੀਂ ਪੈਸੇ ਲਾਏ ਹੋਏ ਸੀਗੇ ਠੇਕੇਦਾਰਾਂ ਨੂੰ ਉਹਨਾਂ ਦੇ ਵਿੱਚ ਕਰਕੇ ਇਹ ਉਹਨੂੰ 41% ਗਣਾਉਂਦੇ, 10-12% ਦਾ ਐਨਹਾਂਸ ਹੈ ਜਿਹਨੂੰ ਕਿ 30,000 crore ਕਹਿੰਦੇ ਸੀ। ਔਰ ਜਦੋਂ ਇੱਕ ਸਾਲ ਦੇ ਵਿੱਚ ਇਹ 40,000 crore ਦਾ ਕਰਜ਼ਾ ਲੈ ਚੁੱਕੇ ਹੋਣ ਔਰ 34,000 crore ਦੀ ਪ੍ਰਪੋਜ਼ਲ ਇਹਨਾਂ ਦੇ ਬਜਟ ਦੇ ਵਿੱਚ ਹੈ, ਤਾਂ ਫਿਰ ਮੇਰੇ ਖਿਆਲ ਦੇ ਵਿੱਚ ਸੂਬਾ ਬਚੂਗਾ ਕਿਵੇਂ? ਸਭ ਤੋਂ ਵੱਡਾ ਤਾਂ ਸਾਡਾ ਮਸਲਾ ਇਹ ਹੈ, ਮਾਲੀਆ ਜਿੰਨਾ ਕਹਿੰਦੇ ਸੀ ਇਹ ਉਗਰਾਹ ਨਹੀਂ ਪਾਏ, ਔਰ ਅਤੇ ਜਿਹੜੀ ਗੱਲਾਂ ਦੇ ਉੱਤੇ ਇਹ ਕਹਿੰਦੇ ਸੀਗੇ ਵੀ ਬਾਕੀਆਂ ਨੇ ਕਰਜ਼ਾ ਚੜ੍ਹਾਇਆ, ਕਾਂਗਰਸ ਸਰਕਾਰ ਦੇ ਟਾਈਮ 'ਤੇ 77,000 crore ਰੁਪਈਆ 5 ਸਾਲਾਂ 'ਚ ਚੜ੍ਹਿਆ, ਇਹਨਾਂ ਨੇ 2 ਸਾਲਾਂ ਦੇ ਵਿੱਚ 74,000 crore ਚੜ੍ਹਾ ਦੇਣਾ, ਇਹ ਕਿੱਥੋਂ ਮਾਲੀਆ ਇਕੱਠਾ ਕਰ ਰਿਹਾ ਔਰ ਕਿੱਥੇ ਇਹ ਜਿਹੜਾ ਹੈਗਾ ਸਾਡੇ ਸੂਬੇ ਦਾ ਭਲਾ ਕਰ ਰਿਹਾ? ਔਰ ਤੀਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਅੱਜ ਜਿਹੜਾ ਸੂਬਾ
ਕਿਸੇ ਟਾਈਮ ਅਸੀਂ ਖੁਸ਼ਹਾਲ ਸੂਬਾ ਸੀ, ਸਾਡਾ ਲਾ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਸੀ, ਅੱਜ ਚਾਹੇ ਉਹ ਨੰਗਲ ਅੰਬੀਆਂ ਹੋਵੇ, ਚਾਹੇ ਉਹ ਮੂਸੇ ਵਾਲਾ ਹੋਵੇ, ਚਾਹੇ ਆਪਣਾ ਕੋਈ ਹੋਰ ਹੋਵੇ, ਮੇਰੇ ਖਿਆਲ ਦੇ ਵਿੱਚ ਅੱਜ ਇੱਥੇ ਫਰੋਤੀਆਂ ਦਾ, ਇੱਥੇ ਲਾ ਐਂਡ ਆਰਡਰ ਦੀ ਬਹੁਤ ਵੱਡੀ ਪ੍ਰੋਬਲਮ ਹੈ। ਔਰ ਜਿਹੜੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੀ ਜੇ ਕਿਸੇ ਪੋਲੀਟੀਕਲ ਬੰਦੇ ਨੂੰ ਜੇ ਲੋਕਾਂ 'ਚ ਜਾਣ ਵਾਸਤੇ ਉਹਨੂੰ ਪ੍ਰੋਬਲਮ ਹੈ ਤਾਂ ਉਹ ਸਿਕਿਉਰਿਟੀ ਲੈ ਕੇ ਕਿਉਂ ਜਾਂਦਾ, ਉਹ ਜਿਹੜਾ ਹੈਗਾ ਉਹ ਅਕਾ ਮੁਰਗੀਖਾਨਾ ਖੋਲ੍ਹੇ। ਅੱਜ ਭਗਵੰਤ ਮਾਨ ਸਾਹਿਬ ਨੂੰ ਮੁਰਗੀਖਾਨਾ ਖੋਲ੍ਹ ਲੈਣਾ ਚਾਹੀਦਾ। ਜਿੰਨੀ ਸਿਕਿਉਰਿਟੀ ਲੈ ਕੇ 42 ਗੱਡੀਆਂ ਲੈ ਕੇ ਚੱਲਦੇ ਆ, ਇੰਨੀਆਂ ਗੱਡੀਆਂ ਲੈ ਕੇ ਪੰਜਾਬ ਦਾ ਅੱਜ ਤੱਕ ਕੋਈ CM ਨਹੀਂ ਚੱਲਿਆ, ਹਾਲਾਤ ਵੀ ਬੜੇ ਮਾੜੇ ਰਹੇ ਆ। ਔਰ ਅੱਜ 42 ਗੱਡੀਆਂ ਲੈ ਕੇ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਸਿਕਿਉਰਿਟੀ ਦੀਆਂ ਲੈ ਕੇ ਚੱਲਦੇ ਨੇ, ਇਸ ਕਰਕੇ ਉਹਨਾਂ ਨੂੰ ਮੁਰਗੀਖਾਨਾ ਖੋਲ੍ਹ ਲੈਣਾ ਚਾਹੀਦਾ। ਸੁਖਦੇਵ ਜੀ, ਲਾਸਟ ਕੁਐਸਚਨ, ਤੁਹਾਡਾ ਕਿਹੜੀ ਪਾਰਟੀ ਨਾਲ ਜਿਹੜਾ ਹੈਗਾ ਇਸ ਵੇਲੇ ਮੁਕਾਬਲਾ ਲੱਗ? ਦੇਖੋ, ਸਾਨੂੰ ਤਾਂ ਇਸ ਵੇਲੇ ਕਿਸੇ ਨਾਲ ਵੀ ਮੁਕਾਬਲਾ ਨਹੀਂ ਲੱਗਦਾ। ਮੈਨੂੰ ਇਹ ਲੱਗਦਾ ਵੀ ਇੱਕ ਤਰਫਾ ਇਲੈਕਸ਼ਨ ਹੋਣ ਜਾ ਰਿਹਾ, ਕਾਂਗਰਸ ਪਾਰਟੀ ਜਿਹੜੀ ਹੈ ਇੱਕ ਤਰਫਾ ਜਿਹੜੀ ਲੜਾਈ ਲੜ ਰਹੀ ਹੈ, ਕਿਉਂਕਿ ਇੱਥੇ ਪੋਕਿਟਸ ਨੇ, ਕਿਸੇ ਕਿਸੇ ਪੋਕਿਟਸ ਦੇ ਵਿੱਚ ਸਾਡਾ ਆਪਣਾ ਅਕਾਲੀ ਦਲ ਨਾਲ ਮੁਕਾਬਲਾ ਹੈ, ਕਿਸੇ ਪੋਕਿਟਸ ਦੇ ਵਿੱਚ ਸਾਡਾ ਆਮ ਆਦਮੀ ਪਾਰਟੀ ਨਾਲ ਵੀ ਮੁਕਾਬਲਾ ਹੋ ਸਕਦਾ, ਪਰ ਇੱਕ ਤਰਫਾ ਮੁਕਾਬਲਾ, ਅਸੀਂ ਸਾਰੇ ਪਾਸੇ ਹਾਂ, ਉਹ ਇਹਨਾਂ ਦੀਆਂ ਪੋਕਿਟਸ ਨੇ। ਇਸ ਕਰਕੇ ਇਹ ਮੁਲਾਂਕਣ ਕਰਨਾ ਬੜਾ ਔਖਾ ਜਿਹਾ ਲੱਗਦਾ ਵੀ ਸਾਡਾ ਕਿਹਦੇ ਨਾਲ ਮੁਕਾਬਲਾ, ਕਿਉਂਕਿ ਸਾਨੂੰ ਕਿਸੇ ਨਾਲ ਇਹਨਾਂ ਦਾ ਮੁਕਾਬਲਾ ਲੱਗਦਾ ਹੀ ਨਹੀਂ। ਇਹ ਸਨ ਸੁਖਦੇਵ ਜੀ ਜਿਹੜੇ ਕਿ ਸਪੋਕਸਪਰਸਨ ਨੇ ਕਾਂਗਰਸ ਨੇ, ਇਹਨਾਂ ਨੇ ਜਿਹੜਾ ਹੈਗਾ ਦੱਸਿਆ ਕਿ ਸਾਡਾ ਕਿਸੇ ਨਾਲ ਵੀ ਮੁਕਾਬਲਾ ਨਹੀਂ, ਇਸ ਵਾਰ ਜਿਹੜੀ ਕਾਂਗਰਸ ਪਾਰਟੀ ਹੈਗੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕ ਸਭਾ ਜਿਹੜਾ ਜਿਮਨੀ ਚੋਣ ਜਿਹੜਾ ਜਲੰਧਰ ਦੀ ਹੋਣ ਜਾ ਰਹੀ ਆ ਉਹਦੇ ਵਿੱਚ ਕਿਹੜੀ ਪਾਰਟੀ ਫਤਿਹ ਬੁਲਾਉਂਦੀ ਹੈ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਸਾਂਝਾ TV, ਨਕੋਦਰ।